सत श्रीकाल जी, न्यूज़ एशिया पंजाबी देख रहे सारे दर्शकों का स्वागत है। मैं हाँ कुलवंत सिंह। अज साढ़े नाल ने मौजूद डॉक्टर अमर सिंह आजाद ते साडा अज दा विषय है निपुंसकता। पिछे जे एक रिपोर्ट छपी सी कि पंजाब बड़ी तेजी नाल निपुंसकता वल वध रहा है, इस दे की कारण ने? शरीर जिहड़ा वह मरदाना शक्ति सैक्स शक्ति जिहड़ी है वह किन्ने तरह की होंदी है, क्यों घट जाती है, की इहदे पिछे दे कारण होंदे ने, ते इस नूं वधाउण लई जिहड़े दवाइयां काम करदियां ने, आयुर्वेद काम करता है या कुछ होर काम करता है, ये सारे वर्तारे नूं समझण लई आपां गल करांगे डॉक्टर अमर सिंह आजाद नाल। डॉक्टर साहब, तुहाडा बहुत बहुत स्वागत है जी। सत श्री अकाल जी। सत श्री अकाल डॉक्टर साहब। जिस तरह मैं गल की है कि पिछे जी एक रिपोर्ट छपी सी कि पंजाब जिहड़ा वह बड़ी तेजी नाल निपुंसकता नाल वध रहा है, उस वल वध रहा है, ये पिछे किन्नी सच्चाई है जी? कुलवंत जी, मैं एक्चुअली जो सारी कंट्रोवर्सी है इसनूं शुरू करन वाला मैं ही हाँ, क्योंकि मैं इस शुरू किया सीगा। एक गल हैगी है कोई अज तो 7-8 साल पुरानी। अच्छा। जदों कि कोई गल नहीं सी करदा है, रादर जदों मैं गल करनी शुरू की सी तां बहुत ज़्यादा लोगों ने इस गल ते गुस्सा बनाया सीगा कि तुसीं फालतू लोगों नूं डरा रहे हो। असीं खेती विरासत मिशन के लैवल ते सारी रिसर्च की सी, जिहड़ी कि रिसर्च साडी 15 साल पुरानी है वह, लेकिन असीं चुप रहे काफ़ी लंबा समा, क्योंकि पहला असी जो कहा कि कैंसर ज़्यादा है उदों भी साढ़े गुस्से हुए लोग साढ़े बहुत सारे जिहड़े इहोजे लोग सी जिहड़े कहिंदे सी तुसीं डरा रहे हो, कोई ज़्यादा नहीं है। फिर असी कुछ होर गल्लां कीतियां, काले काले पीले की गल की, जां तां इह गल जदों असी रिप्रोडक्टिव हैल्थ सिस्टम की गल की कि प्रजनन जिहड़ी प्रणाली है साडी वह कमज़ोर हो रही है, और असी इत्थों तक जिहड़ा मैं जिहड़ा सब तो पहला लेख लिखा सीगा कि पंजाब एक मर रही सभ्यता, जिहदे उपर बहुत ज़्यादा रिएक्शन होया सीगा, ते उन्होंने मतलब गुस्सा किया सी लोगों ने भी तुसीं किवें मर रही सभ्यता क्यों कह रहे हो। मैं कहा मैं बहुत लंबे समय तो इस नूं देख रहा, तो मैं आप बहुत गहरी समझ चों की है, तो मैं तो स्टैंड करदा, तो असी पूरा स्टैंड लिता सीगा। तो मेरे दोस्त ने अमिंदर जी खेती विरासत मिशन च असी इस गल ते पूरा डट के पहरा दिता, और अज वो जिहड़ी साडी शुरू की हुई गल सीगी लगभग लगभग हर बंदा जिहड़ा कन्विंस्ड है कि यह गल जिहड़ी है सही है। तो ये बिल्कुल सही है कि निपुंसकता जिहड़ी है पंजाब के अंदर बहुत ज़्यादा तेजी नाल फैल रही है, और ये कोई छोटी जी गल नहीं हुंदी, क्योंकि सैक्स कोई सिर्फ इंजॉयमेंट नहीं है, सैक्स अपनी पीढ़ी नूं अगे तोरन दा एक जरिया है। परमात्मा ने, कुदरत ने सैक्स एक ब्यूटीफुल चीज़ बनाई है, बहुत ही सुंदर चीज़ बनाई है, जिहदे जरिए कि जिहड़े जिहड़े जीव ने वह जीव जंतु जिहड़े ने, एक जीव जंतु भी हैगी है सैक्स की जिहड़ी सारी पूरी प्रक्रिया है, इकल्ले मनुख च नहीं है, मनुख च थोड़ी विकसित होगी, मनुख च ने उन्हें भावनावां नाल जोड़ लिया इहनूं, मनुख च इक उन्हें इमोशन नाल जोड़ लिया, कल्चर नाल जोड़ लिया, लेकिन जीवां दे विच डंगरां दे विच भी हैगी सारी सारी प्रक्रिया। तो एक तरह कि अगली पीढ़ी पीढ़ी दर पीढ़ी उन्हें अगे तुरन वास्ते उहदी प्रक्रिया है, और उहदे अंदर जिहड़ा मेल रिप्रोडक्टिव सिस्टम हुंदा उहदे अंदर इरैक्शन हुंदी है, यानी कि जिहनूं हुशियारी कहिंदे आपां पंजाबी च, वह जरूरी हुंदी है, उहदे बिना सैक्स नहीं कीता जा सकदा। तो सैक्स जिहड़ा है वह कुदरत ने बड़ी कमाल की चीज़ बनाई है, उहदे च विस्तार नहीं जांदे आपां कि उस क्यों बनाई इदा, उस मकैनिकल जां ऑर्गन क्यों नहीं बनाता जिहड़ा कुदरत ने, तो वह कितना कितने वह इस करके बनाई है कि जिहड़ा सिर जिहड़ी कुदरत दे अंदर इंप्रूवमेंट करन दी, एक कुदरत दा एक लॉ है कि कुदरत नूं इंप्रूव करन दी कोशिश करदी है, तां जिहदे अंदर वह पावर होएगी इहदा मतलब वह हैल्दी है। सैक्सुअल पावर ठीक होना इज़ ए साइन ऑफ गुड हैल्थ, एक ये सिंपल आइसोलेटेड नहीं है, वक्री कोई चीज़ नहीं है, निपुंसक एक ये नहीं कह सकते आप भी बंदा तो सेहतमंद है वो निपुंसक है, इदा नहीं हुंदा, जिहड़ा सेहतमंद बंदा वह निपुंसक नहीं होएगा, तो जिहड़ा निपुंसक नहीं है बंदा वह सेहतमंद होएगा, तो दोनों गल्लां आपस जुड़ियां हुई हैं। तो कुदरत की चाहती है कि अगली पीढ़ी होर सेहतमंद होवे, तो उन्हें एक ऐसा मैकेनिज्म बनाता कि सिर्फ उही बंदा सैक्स कर सकेगा जिहड़ा बहुत स्टर्डी होएगा, जिहड़ा सेहतमंद होएगा। तो एक तरह कहिंदे जिहड़ी जिहड़े सैक्सुअल पावर ठीक होना जिहड़ी है ये अच्छी सेहत दा अलामत है, तो ताकि सिर्फ उही बंदा अगे अपनी पीढ़ी तोर सके जिहड़ा इस गल्ल दे फिट है। तो वह कितने ना कितने जिहड़ी निपुंसकता वध रही है, ये एक पासे तो चंगी सेहत की निशानी है जिहड़ी, सेहत खराब होने की निशानी है, तो चंगी सेहत ना होना उहदी निशानी है। दूजे पासे लंबे समय च आपां सोचिए तां सभ्यता लई बहुत वड्डा खतरा खड़ा हो रहा, तो इहदे लई बहुत सीरियसली सोचना चाहिए और इहनूं तेजी नाल बदलना चाहिए, क्योंकि जिहड़ी निपुंसकता कल्ली सिर्फ जिहनूं कहिंदे आ एक एक चीज़ नहीं है,
उहदा मतलब यह भी है कि जिहड़ा बंदा वीक होएगा वो अगली पीढ़ी भी वीक पैदा करेगा। सो अगली पीढ़ी वीक ना होवे, अगली पीढ़ी चलती रहे, वो बनती रहे, तो सिविलाइजेशन सभ्यता अगे तुरती रहे, उहदे लई सैक्सुअल पावर का ठीक होना बेहद जरूरी है। डॉक्टर साहब तुसीं बड़े विस्तार दे नाल दस्सिया भी सैक्सुअल पावर जिहड़ी है किद्दां हुंदी है, किन्ने तरह की होंगी बॉडी के अंदर जी कि मानसिक शरीरिक तो कुछ होर भी तरह किन्ने तरह की सैक्स पावर होंगी शरीर में? सैक्स जो है ना बहुत ही जिन कहते हैं पूरे हैल्थफुलनैस का एक आउटवर्ड सिम्पटम है। हैल्थफुलनैस यूथफुलनैस नेचर चाहती है कि यंग बंदा बच्चा पैदा करे, बुजुर्ग ना करे, क्योंकि बुजुर्ग के वीकनैस आ जाए ने तो वो वीक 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 बंदा अगर बच्चा पैदा करेगा तो देखा होना कि एक पर्टिकुलर एज ग्रुप है जिदे विच बच्चा पैदा हुंदा है, पर्टिकुलरली औरत दे अंदर तो कुदरत ने एज फिक्स ही करती, औरत नूं सिर्फ टोटल 15-16 साल तो मैसेज आया करते सीगे नैचुरली, हुण तां अजीब जिहा वर्तारा हो गया वह भी, लेकिन उस तो बाद फिर जाके 40 साल तो बंद हो जाता सी, लेकिन कुदरत टोटल 15-20 साल दिंदी तुहानूं बच्चा पैदा करन लई, तो उस तो बाद बंद हो जाता सीगा। मेल दे अंदर भी उस सिस्टम हुंदा, उह सिस्टम भावें फेल नहीं हुंदा, बुढ़ा बंदा भी बच्चा पैदा कर सकदा, लेकिन वह बच्चा अब नॉर्मल होएगा, वो बच्चा कमज़ोर होएगा, वो बच्चे 50 किस्म के नुक्स हो सकते हैं। तो इस करके जिहड़ा ये वर्तारा कितने ना कितने बहुत कंप्रीहेंसिव है, मतलब सैक्स कोई कल्ले एक ऑर्गन की कमजोरी नहीं है, उसके अंदर थोड़ा माइंड, थोड़ा शरीर, थोड़ा पूरे का पूरा अंदरला हैल्थ, हार्ट, थोड़े लंग्स, थोड़ा पूरा सिस्टम पूरा स्टडी होएगा, तो आउटवर्ड एक्सप्रेशन एक गुड सैक्स है कि कैपेबिलिटी कैपेसिटी समर्था गुड सैक्स की समर्था जी है वो एक अच्छी सेहत का टोटल निचोड़ है। तो इस करके कोई भी चीज़ जी थोड़ी सैक्स की पावर वधाएगी थोड़ी हैल्थ भी अच्छी करेगी, जां वाइस वर्सा कोई भी चीज़ थोड़ी जी सैक्स अच्छी करेगी थोड़ी सैक्स की पावर वधाएगी। तो यह कितना ना कितने सैक्स नूं अड करके नहीं सोचना चाहिए, सैक्स तुहाडे गुड हैल्थ का एक निचोड़ हुंदा। इस करके आपां जदों भी सैक्स की गल करते हैं तो आपां नूं हैल्थ की गल नाल ही करनी पएगी, नहीं तो उहदे बिना सैक्स की गल समझ नहीं आएगी। डॉक्टर साहब ये सैक्स की आप गल कर रहे हैं, मैंने लगता है कि कुछ दर्शकों साड़ी ये गलबात जी पसंद भी नहीं आएगी कि क्योंकि ये मानसिकता बनी हुई है भी सैक्स की गल जी आप ओपनली नहीं कर सकते, पर फिर भी जी है एक यह जी जरूरी चीज़ है जिस तो बिना जी अगे जी है वो कायनात चल नहीं सकती। तो आप जो गल करिए जी सैक्स पावर है ये घट किवें जाती है? ये घटाउण दे सारे ही कारण ने जिहड़े कि सेहत खराब करने के कारण ने, जमें अक्सर गल करते हुए कि असी अपनी कुदरत दे दा हिस्सा हाँ, असी अपनी एक साढ़े आप जो कुदरत वसी हुई है चाहे वह हवा है पानी है मिट्टी है बेसिक सबसटेंस ने तीन जो पैदा हुई पूरी की पूरी जीव जंतु ने कीड़िया मकौड़िया तो लैके बाकी आले दुआले साढ़े गावं मझा तो लै तक जमरुख ये सारे कितने ना कितने एक नेचर का एक नेचर एज ए होल काम करती है। तो नेचर जो एज ए होल काम करती है तो वह सारे दे अंदर जो वीकनेसिज आनगियाँ वो सारी साड़ी सेहत तब्दील होनगियाँ और साड़ी सेहत जी अगे सैक्स तब्दील होएगी। तो कितने ना कितने वो सारे कारण ऑपरेट करनगे जिहड़े साड़ी सेहत खराब करते हैं। उदाहरण के तौर पर अगर हवा च प्रदूषण है वो साड़ा सेहत भी खराब करेगा सैक्स भी खराब करेगा। पानी च प्रदूषण है पानी का साफ सुथरा नहीं है शुद्ध नहीं है पानी भी उसे उही गल करेगा। साढ़े भोजन च अगर शुद्धता नहीं है भोजन संतुलित नहीं है भोजन के सारे तत्व मौजूद नहीं है वह भी करेगा। जो भोजन जहरीला है वो अंदर पेस्टिसाइड बहुत ने हर्बीसाइड बहुत ने नदीननाशक ने खादा ने वह सारा वह भी करेगा। और उस तो बाद जी सब तो गल जी सी अक्सर भुल जाने कि साढ़े आले दुआले रेडिएशन बहुत ज़्यादा किरणा ने जिहड़ियां इनविजिबल ऊर्जा हार्मफुल ऊर्जा है उन्हों अलग अलग नाँ दें आप EMF वेव्स कहने इलैक्ट्रोमैगनैटिक फ्रीकुएंसीज ने जिहड़ियां शरीर के अंदर पेनीट्रेट करके शरीर को नुकसान कर दें वह भी कितना कितने चाहे वह मोबाइल टावरों की शक्ल च ने जां अलग अलग थावां ते जिहड़े एटोमिक पावर प्लांट लगे हुए हैं जां एटोमिक बंब बनण दी जिहड़ी प्रक्रिया सारी जो चलिया उहदे अंदर पूरे दे पूरे ग्लोब के उपर जिहड़ियां ने रेडिएशन ने बहुत ज़्यादा ने वह भी एक नैगेटिव है। तो सारे का सारा रल के की कर रहा है कि पूरी की पूरी लाइफ नू कमज़ोर कर रहा है पूरी की पूरी इकोलॉजी नू डिस्ट्रॉय कर रहा है। जिहड़ी कुड़ी है अपनी वातावरण वाली पूरा की ना यंग जी कुड़ी जिहड़ी जिहदा भाषण UNO च बड़ा मशहूर होया सीगा थंबर्ग
ਤਾਂ ਉਹ ਜਿਹੜੇ ਹੁਣ ਵੀ ਚਰਚਾ 'ਚ ਅੱਜ ਕੱਲ੍ਹ ਵੀ ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ ਗ੍ਰੇਟਾ ਥੰਬਰਗ ਤਾਂ ਉਹ ਕਮਾਲ ਦੀ ਸਪੀਚ ਆ, ਉਹ ਸਮੀਚ ਕਮਾਲ ਦੀ ਹੈ ਜਿਹਨੇ ਵੀ ਲਿਖੀ ਹੈ, ਉਸ ਬੱਚੀ ਨੇ ਤਾਂ ਸ਼ਾਇਦ ਕੱਲ੍ਹ ਨਾ ਲਿਖੀ ਹੋਵੇ, ਲੇਕਿਨ ਐਡੀ ਵੰਡਰਫੁਲ ਸਪੀਚ ਹੈ ਕਿ ਕਿਵੇਂ ਅਸੀਂ ਸਾਰਾ ਕੁਛ ਕਰਕੇ ਆਪਣੇ ਆਲੇ ਦੁਆਲੇ ਇੱਕ ਪੂਰੇ ਦਾ ਪੂਰਾ ਜਿਹੜਾ ਲਾਈਫ ਦਾ ਜਿਹੜਾ ਪੂਰਾ ਵੈੱਬ ਹੈ, ਲਾਈਫ ਦਾ ਪੂਰਾ ਜਾਲ ਹੈ ਜਿਹੜਾ, ਉਹਨੂੰ ਕਮਜ਼ੋਰ ਕਰ ਰਹੇ ਹਾਂ। ਉਹ ਸਾਰੀਆਂ ਕਮਜ਼ੋਰੀਆਂ ਅਲਟੀਮੇਟਲੀ ਕੀ ਕਰਨਗੀਆਂ, ਸਾਡੀ ਬੈਡ ਹੈਲਥ 'ਚ ਕਨਵਰਟ ਹੋਣਗੀਆਂ, ਅਤੇ ਬੈਡ ਹੈਲਥ ਅੱਗੇ ਬੈਡ ਸੈਕਸ 'ਚ ਕਨਵਰਟ ਹੋਏਗੀ, ਔਰ ਜਿਹੜਾ ਬੈਡ ਸੈਕਸ ਹੈ ਉਹਦਾ ਇੱਕ ਪਾਰਟ ਹੈ ਇਰੈਕਟਾਈਲ ਡਿਸਫੰਕਸ਼ਨ, ਉਹਨੂੰ ਅੰਗਰੇਜ਼ੀ 'ਚ ਕਹਿੰਦੇ ਇਰੈਕਟਾਈਲ ਡਿਸਫੰਕਸ਼ਨ, ਯਾਨੀ ਕਿ ਮੇਲ ਬੰਦਾ ਸੈਕਸ ਕਰਨ ਦੀ ਸਮਰੱਥਾ ਨੂੰ ਹੌਲੀ ਹੌਲੀ ਲੂਜ਼ ਕਰ ਜਾਂਦਾ। ਉਹਦੇ ਅੰਦਰ ਓਬਵੀਅਸਲੀ ਸ਼ੂਗਰ ਦਾ ਹੋਣਾ, ਬੀ ਪੀ ਦਾ ਹੋਣਾ, ਤੁਹਾਡੇ ਅੰਦਰ ਕੋਈ ਵੀ ਬਿਮਾਰੀ ਜਿਹੜੀ ਆ, ਉਹ ਆਟੋਮਿਨ ਡਿਸਆਰਡਰ ਹੋਣਾ, ਕੋਈ ਇਹਦਾ ਜੀ ਕਿੰਨੀਆਂ ਬਿਮਾਰੀਆਂ ਨੇ ਜਿਹੜੀਆਂ ਤੁਹਾਨੂੰ ਉਹ ਇਸ ਦਿਸ਼ਾ ਵੱਲ ਧੱਕਦੀਆਂ ਨੇ ਕਿ ਤੁਹਾਡੇ ਜਿਹੜੀ ਹੈ ਸੈਕਸੁਅਲ ਪਾਵਰ ਤੁਹਾਡੀ ਵੀਕ ਹੋਵੇ। ਔਰ ਦੂਜੀ ਗੱਲ, ਇੱਕ ਗੱਲ ਕੁਲਵਿੰਦਰ ਜੀ ਯਾਦ ਰੱਖਣੀ ਚਾਹੀਦੀ ਕੁਲਵਿੰਦਰ ਜੀ, ਕਿ ਇਹ ਇਕੱਲਾ ਸੈਕਸ ਇਰੈਕਟਾਈਲ ਡਿਸਫੰਕਸ਼ਨ ਨਹੀਂ ਹੈ, ਸੈਕਸੁਅਲ ਔਰਗਨ ਐਜ਼ ਏ ਹੋਲ ਖਰਾਬ ਹੋ ਰਹੇ ਹੈ। ਫੀਮੇਲ ਦੇ ਅੰਦਰ ਬਹੁਤ ਸਾਰੀਆਂ ਅਲਾਮਤਾਂ ਨੇ ਸੈਕਸ ਖਰਾਬ ਹੋਣ ਦੀਆਂ, ਮੇਲ 'ਚ ਵੀ ਬਹੁਤ ਸਾਰੀਆਂ ਨੇ। ਇੰਨੇ ਜ਼ਿਆਦਾ ਜਿਹੜੇ ਚਾਈਲਡਲੈਸ ਕਪਲਸ ਹੋ ਰਹੇ ਹੈ, ਬੇਲਾ ਦੇ ਜੋੜੇ ਹੋ ਰਹੇ ਹੈ, ਇੰਨੇ ਜ਼ਿਆਦਾ ਅਬੋਰਸ਼ਨਸ ਹੋ ਰਹੀਆਂ ਨੇ, ਇੰਨੇ ਜ਼ਿਆਦਾ ਪ੍ਰੀਮੈਚੁਅਰ ਬੱਚੇ ਹੋ ਰਹੇ ਹੈ, ਇੰਨੇ ਜ਼ਿਆਦਾ ਅਪੰਗ ਔਰ ਮਾਨਸਿਕ ਅਪੰਗ ਜਿਹੜੇ ਨੇ, ਆਟਿਸਟਿਕ ਬੱਚੇ ਪੈਦਾ ਹੋ ਰਹੇ, ਇਹ ਸਾਰੀਆਂ ਅਲਾਮਤਾਂ ਕਿਤੇ ਨਾ ਕਿਤੇ ਉਹੀ ਸ਼ੋਅ ਕਰਦੀਆਂ ਨੇ ਕਿ ਸਾਡਾ ਰੀਪ੍ਰੋਡਕਟਿਵ ਸਿਸਟਮ, ਸਾਡੀ ਪ੍ਰਜਨਨ ਪ੍ਰਣਾਲੀ ਕਿ ਨੂੰ ਡੈਮੇਜ ਕਰਨ ਵਾਲਾ ਜਿਹੜੀ ਬੰਬਾਰਡਮੈਂਟ ਹੈ ਚਾਰ ਚੁਫੇਰੇ, ਉਹ ਚਾਹੇ ਉਹ ਬੈਡ ਹਵਾ, ਚਾਹੇ ਉਹ ਬੈਡ ਪਾਣੀ ਹੈ, ਚਾਹੇ ਬੈਡ ਫੂਡ ਹੈ ਜਾਂ ਰੇਡੀਏਸ਼ਨ ਹੈ, ਉਹ ਇੰਨੀ ਜ਼ਿਆਦਾ ਹੈ ਕਿ ਉਹ ਸਾਰੇ ਦਾ ਸਾਰਾ ਜਿਹੜਾ ਵਰਤਾਰਾ ਹੈ ਸਾਡਾ ਕਿਤੇ ਨਾ ਕਿਤੇ ਹੋ ਰਿਹਾ। ਉਸੇ ਦੀ ਇੱਕ ਉਦਾਹਰਣ, ਇੱਕ ਅਲਾਮਤ ਜਿਹੜੀ ਹੈ ਉਹ ਇਰੈਕਟਾਈਲ ਡਿਸਫੰਕਸ਼ਨ ਜਾਂ ਸੈਕਸੁਅਲ ਕਮਜ਼ੋਰੀ ਹੈ। ਡਾਕਟਰ ਸਾਹਿਬ, ਕਈ ਵਾਰੀ ਦੇਖਣ 'ਚ ਆਉਂਦਾ ਕੁਛ ਖਾਸ ਕੇਸਾਂ ਦੇ ਵਿੱਚ ਕਿ ਬੰਦਾ ਸਰੀਰਕ ਤੌਰ 'ਤੇ ਬਿਲਕੁਲ ਤੰਦਰੁਸਤ ਹੈ, ਪਰ ਫਿਰ ਵੀ ਉਹ ਸੈਕਸ ਦੇ ਕਾਬਲ ਨਹੀਂ ਰਹਿੰਦਾ। ਉਹ ਕਹਿੰਦੇ ਨੇ ਵੀ ਇਹਨੂੰ ਮਾਨਸਿਕ ਜਿਹੜੀ ਆ ਉਹ ਤਣਾਓ ਹੈ, ਜਾਂ ਮਾਨਸਿਕ ਤੌਰ ਦੇ ਉੱਤੇ ਜਿਹੜਾ ਉਹਦੇ ਕਰਕੇ ਜਿਹੜਾ ਜਿਸ ਤਰ੍ਹਾਂ ਦੀ ਇਹਨੂੰ ਮਾਨਸਿਕ ਤਣਾਓ ਹੈ, ਜਾਂ ਦਿਮਾਗੀ ਤੌਰ ਦੇ ਉੱਤੇ ਜਿਹੜਾ ਇਹ ਕਮਜ਼ੋਰ ਆ, ਉਹਦੇ ਕਰਕੇ ਜਿਹੜਾ ਇਹ ਸੈਕਸ ਨਹੀਂ ਕਰ ਪਾਉਂਦਾ। ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਬਿਲਕੁਲ ਸਹੀ ਹੈ। ਇਕੱਲੇ ਸੈਕਸ ਦੀ ਕਮਜ਼ੋਰੀ ਨਹੀਂ ਹੁੰਦੀ, ਜਿਹੜਾ ਸਟ੍ਰੈਸ ਹੈ, ਮੈਂਟਲ ਸਟ੍ਰੈਸ ਹੈ, ਮੈਂਟਲ ਸਟ੍ਰੈਸ ਤੁਹਾਡੀ ਫਿਜ਼ੀਕਲ ਹੈਲਥ ਨੂੰ ਰੈਕ ਕਰ ਦਿੰਦਾ, ਬਹੁਤ ਤਬਾਹ ਕਰ ਦਿੰਦਾ। ਬਿਲਕੁਲ ਮੈਂਟਲ ਸਟ੍ਰੈਸ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂਟਲ ਸਟ੍ਰੈਸ ਜਿਹੜਾ ਹੈ ਅੱਜ ਦੇ ਯੁੱਗ ਦੇ ਅੰਦਰ ਬਹੁਤ ਜ਼ਿਆਦਾ, ਜਿਹਨੂੰ ਉਹਦਾ ਵੀ ਕਿਤੇ ਨਾ ਕਿਤੇ ਕਾਰਨ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਅੱਜ ਦੀ ਮਾਡਰਨ ਲਾਈਫ ਦੇ ਹਿਸਾਬ ਨਾਲ ਢਾਲ ਨਹੀਂ ਸਕੇ। ਸਾਡੇ ਆਲੇ ਦੁਆਲੇ ਅੱਜ ਵੀ ਨੈਗੇਟਿਵ ਫੋਰਸਿਸ, ਅੱਜ ਵੀ ਧੋਖਾਧੜੀ, ਅੱਜ ਵੀ ਉਹ ਜਿਹੜੀ ਜਿਹਨੂੰ ਕਹਿੰਦੇ ਕਪੈਸਿਟੀ ਨਹੀਂ ਹੈ ਕਿ ਅਸੀਂ ਆਪਣਾ ਇੱਕ ਨਵਾਂ ਮੈਨ ਪੈਦਾ ਕਰ ਸਕੀਏ, ਜਿਹੜਾ ਸਟ੍ਰੈਸ ਫਰੀ ਲਾਈਫ ਜੀਏ, ਤਣਾਅ ਮੁਕਤ ਜੀਵਨ ਜੀਏ। ਤਾਂ ਉਹ ਕਿਤੇ ਨਾ ਕਿਤੇ ਅੱਜ ਹਾਲਾਂਕਿ 21ਵੀਂ ਸਦੀ 'ਚ ਸੰਭਵ ਹੈ ਪੈਦਾ ਕਰਨਾ, ਲੇਕਿਨ ਕੁਛ ਕਾਰਨ ਨੇ ਜਿਹਦੇ ਕਰਕੇ ਕਿ ਉਹ ਸੰਭਵ ਨਹੀਂ ਹੋ ਪਾ ਰਿਹਾ। ਤਾਂ ਅੱਜ ਤਣਾਅ ਬਹੁਤ ਜ਼ਿਆਦਾ, ਅਤੇ ਤਣਾਅ ਜਦੋਂ ਵੀ ਹੋਏਗਾ ਬਹੁਤ ਜ਼ਿਆਦਾ, ਤਾਂ ਤਣਾਅ ਜਿਹੜਾ ਸਭ ਤੋਂ ਜ਼ਿਆਦਾ ਸੂਖਸ਼ਮ ਅਸਰ ਕਰੇਗਾ ਉਹ ਮੇਲ ਔਰਗਨ 'ਤੇ ਕਰੇਗਾ, ਕਿਉਂਕਿ ਮੇਲ ਜਿਹੜਾ ਰਿਪ੍ਰੋਡਕਟਿਵ ਸਿਸਟਮ ਹੈ ਉਹਦਾ ਸੈਕਸ ਕਰਨ ਦੀ ਸਮਰੱਥਾ ਹੈ ਉਹ ਇੰਨੀ ਜ਼ਿਆਦਾ ਸੂਖਸ਼ਮ ਹੈ, ਸੋਲ ਹੈ, ਕਿ ਥੋੜ੍ਹਾ ਜਿਹਾ ਸਟ੍ਰੈਸ ਵੀ ਜਿਹੜਾ ਉਹਦਾ ਤਹਿਸ ਨਹਿਸ ਕਰ ਜਾਏਗਾ। ਔਰ ਉਸ ਤੋਂ ਬਾਅਦ ਉਹਦੇ ਨਾਲ ਇੱਕ ਜੁੜੀ ਹੋਈ, ਸੈਕਸ ਨਾਲ ਜੁੜੀ ਹੋਈ ਇੱਕ ਮਾਨਸਿਕਤਾ ਹੈ ਕਿ ਸੈਕਸ ਵਾਲੀ ਗੱਲ ਨੂੰ ਡਿਸਕਸ ਨਹੀਂ ਕਰਨਾ, ਸੈਕਸ ਵਾਲੀ ਕਮਜ਼ੋਰੀ ਨੂੰ ਤਾਂ ਬਹੁਤ ਹੀ ਮਤਲਬ ਮਰਨ ਹੋ ਜਾਂਦਾ, ਤਾਂ ਤੁਸੀਂ ਪਾਓਗੇ ਕਿ ਸੈਕਸ ਦੀ ਕਮਜ਼ੋਰੀ ਕੋਈ ਬੰਦਾ ਤੁਹਾਨੂੰ ਦੱਸੇਗਾ ਨਹੀਂ। ਜਦੋਂ ਅਸੀਂ ਸਭ ਤੋਂ ਪਹਿਲਾਂ ਗੱਲ ਕਰਨੀ ਸ਼ੁਰੂ ਕੀਤੀ ਸੀਗੀ ਤਾਂ ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਜਦੋਂ ਅਸੀਂ ਘਿਰ ਗਏ ਅਲਟੀਮੇਟਲੀ ਇਸ ਗੱਲ 'ਤੇ ਆ ਕੇ ਵੀ ਇਹ ਕਿੱਥੋਂ ਲੱਭੀਏ, ਸਾਨੂੰ ਪਤਾ ਤਾਂ ਲੱਗ ਗਿਆ ਪਰ ਇਹਦਾ ਪਰੂਫ ਕੀ ਹੈ। ਤਾਂ ਅਸੀਂ ਫਿਰ ਅਲਟੀਮੇਟਲੀ ਪਰੂਫ ਕੀ ਲੱਭਿਆ ਸੀਗਾ, ਤੁਸੀਂ ਹੈਰਾਨ ਹੋਵੋਗੇ, ਕਿਉਂਕਿ ਬੰਦਾ ਤਾਂ ਕੋਈ ਦੱਸਦਾ ਨਹੀਂ ਹੈ, ਆਪਣੇ ਕਲੋਜ਼ੈਸਟ ਫਰੈਂਡ ਨੂੰ ਵੀ ਦੱਸਦਾ ਵੀ ਮੈਨੂੰ ਇਹ ਪ੍ਰੋਬਲਮ ਹੈ, ਇੰਨੀ ਜ਼ਿਆਦਾ ਸੈਂਸਿਟਿਵ ਚੀਜ਼ ਹੈ। ਤਾਂ ਅਸੀਂ ਫਿਰ ਕੈਮਿਸਟਾਂ ਨੂੰ ਪੁੱਛਿਆ ਜਾ ਕੇ ਵੀ ਜਿਹੜੀਆਂ ਤੁਸੀਂ ਦਵਾਈਆਂ ਜਿਹੜੀਆਂ ਆ ਗਈਆਂ ਅੱਜ ਕੱਲ੍ਹ ਜਿਹੜੀਆਂ ਆਰਜ਼ੀ ਤੌਰ 'ਤੇ ਜਿਹੜੀ ਸੈਕਸੁਅਲ ਵੀਕਨੈਸ ਨੂੰ ਠੀਕ ਕਰ ਦਿੰਦੀਆਂ ਨੇ ਇੱਕ ਦਿਨ ਵਾਸਤੇ, ਤਾਂ ਉਹ ਕਿੰਨੀਆਂ ਕੁ ਵਿਕਦੀਆਂ ਨੇ। ਤਾਂ ਅਸੀਂ ਖੁਦ ਹੀ ਬਹੁਤ ਹੈਰਾਨ ਰਹਿ ਗਏ, ਪਹਿਲਾਂ ਅਸੀਂ ਸਾਡੇ ਵੀ ਨੋਟਿਸ ਨਹੀਂ ਸੀਗੇ ਕਿ ਉਹ ਇੰਨੀਆਂ ਜ਼ਿਆਦਾ ਵਿਕ ਰਹੀਆਂ ਨੇ, ਕਿ ਯੰਗ ਬੱਚੇ ਵੀ ਜਿਹੜੇ ਨੇ ਉਹ ਲਗਾਤਾਰ ਉਹਨਾਂ ਦਵਾਈਆਂ ਦਾ ਇਸਤੇਮਾਲ ਕਰਦੇ ਆ, ਉਹ ਘਰ ਜਾਣ ਲੱਗੇ ਗੋਲੀ ਖਾ ਕੇ ਜਾਂਦੇ ਆ, ਔਰ ਕਿਉਂਕਿ ਉਹ ਗੋਲੀਆਂ ਇੰਨੀਆਂ ਫਾਰਮਾਕੋਲੋਜੀਕਲ ਨਕਲੀ ਸਾਲਟ ਨੇ, ਉਹਨਾਂ ਦੀ ਡੋਜ਼ ਫਿਰ ਹੌਲੀ ਹੌਲੀ ਵਧੀ ਜਾਂਦੀ ਹੈ, ਤਾਂ ਉਹ ਰਿਕਮੈਂਡਡ ਡੋਜ਼ ਤੋਂ ਤਿੰਨ ਤਿੰਨ ਚਾਰ ਚਾਰ ਗੁਣਾ ਖਾ ਰਹੇ ਹੈ, ਔਰ ਉਹਦੇ ਨਾਲ ਉਹ ਬਿਮਾਰ ਵੀ ਹੋ ਰਹੇ ਹੈ ਔਰ ਮਰ ਵੀ ਰਹੇ ਹੈ। ਤਾਂ ਸਾਰਾ ਵਰਤਾਰਾ ਕਿਤੇ ਨਾ ਕਿਤੇ ਇੰਨਾ ਸੂਖਸ਼ਮ ਹੈ ਕਿ ਸਟ੍ਰੈਸ ਅਗਰ ਹੋਏਗਾ ਤਾਂ ਸਟ੍ਰੈਸ ਵਾਕਿਆ ਹੀ ਇਹ ਗੱਲ ਸਹੀ ਹੈ ਕਿ ਸਟ੍ਰੈਸ ਬਾਕੀ ਜਿਹੜੇ ਫੈਕਟਰ ਨੇ ਹਵਾ ਪਾਣੀ ਮਿੱਟੀ ਵਾਲੇ ਜਾਂ ਉਹਦੇ ਨਾਲ ਨਾਲ ਸਟ੍ਰੈਸ ਵੀ ਜਿਹੜਾ ਬਹੁਤ ਬਹੁਤ ਮਾੜਾ ਰੋਲ ਪਲੇ ਕਰ ਰਿਹਾ, ਔਰ ਸਟ੍ਰੈਸ ਦੇ ਮਾਮਲੇ 'ਚ ਵੀ ਸਾਨੂੰ ਸਾਡਾ ਫਰਜ਼ ਬਣਦਾ ਹੈ ਸਭ ਦਾ ਕਿ ਅਸੀਂ ਸਟ੍ਰੈਸ ਨੂੰ ਕਿਵੇਂ ਮੈਨੇਜ ਕਰਨਾ, ਉਹਦੇ ਉਹਦਾ ਫਲਸਫਾ, ਉਹਦੀ ਬੈਕਗਰਾਊਂਡ, ਉਹਦੀ ਸੱਭਿਆਚਾਰਕ ਜਿਹੜਾ ਉਹਦਾ ਤਰੀਕੇ ਨੇ, ਉਹਦੀਆਂ ਟਿਪਸ ਜਿਹੜੀਆਂ ਨੇ ਉਹਨੂੰ ਪਾਪੂਲਰਾਈਜ਼ ਕਰੀਏ ਤਾਂ ਕਿ ਸਟ੍ਰੈਸ ਫਰੀ ਲਾਈਫ ਜਿਹੜੀ ਹੈ ਅਸੀਂ ਜੀ ਸਕੀਏ, ਜਾਂ ਸਟ੍ਰੈਸ ਨੂੰ ਮੈਨੇਜ ਕਿਵੇਂ ਕਰਨਾ,
कि स्ट्रैस साढ़े काबू च रहे, असं स्ट्रैस के काबू च आ गए हुए हैं, तो वह कितना कितने वो भी वाकई जी स्ट्रैस है इरेक्टाइल डिसफंक्शन कर भी पूरा रोल प्ले करता है। डॉक्टर साहब एक धारणा बनी हुई है अपने पंजाबियों खास करके जी नज़र आती है कि अफीम भुक्की खा के जेकर आप सैक्स वाले पास जाने तो वह पावर जी बढ़ जाती है, कि ये सच्चाई है? हाँ बिल्कुल ठीक है गल, इस करके बढ़ जाती है कुछ तो उन्होंने पावर हैगी भी है किसी हद तक, जिवें ओपीएम है, ओपीएम प्लांट है जोड़ा, ये अंदर भी पावर है सैक्सुअल पावर थोड़ी जी वाने की, और जी ड्रिंक है वो भी क्योंकि ब्लड सप्लाई ब्लड वैसल सर्कुलेशन तेज़ करती है ब्लड, तो वह भी कुछ ना कुछ हैल्प करती है। लेकिन जो दूजा है जो स्ट्रैस वाली गल कर रहे थे, जिन्हें ड्रग्स ने जो नशे ने इन एक पावर है कि सैक्स एक बार टैंपरली स्ट्रैस घटा दें, थानू एक नवी दुनिया चला जाए जिते तुम स्ट्रैस फ्री हो, तुम उन्होंने अंग्रेजी कहते यूफोरिया सेंस ऑफ वैलबींग, मैं तो बहुत अपने आप से सैल्फ कॉन्फिडेंस बहुत बढ़ जाता है, तो जो भी सैल्फ कॉन्फिडेंस बढ़ेगा थोड़ा स्ट्रैस घटेगा, तो एक यूफोरिया की मतलब जिन्होंने कहते हैं खुशी की शेप चले गए, तो नैचुरली थोड़ी सैक्स पावर स्ट्रैस ना जुड़ी हुई है, तो एक बार वो आरजी इंप्रूवमेंट मिलेगी, और पंजाब के अंदर ज कि भी जो नशे की वृत्ति है उन्होंने अट्रैक्ट कर लिए सैक्स बहुत वड्डा मसला है, कि बहुत सारे लोग जो सैक्सुअली वीक फील करते हैं वो नशा करना शुरू कर देते हैं, इस करके कि वो आरजी तौर पर हैल्प करता उन्होंने, और बाद फिर वो आदि हो जाते हैं, तो अल्टीमेटली सगो उल्टा फस जाते हैं कि वो नशे फिर सैक्स वीक करने का कारण बन जाते हैं, पहले शुरू तो हैल्प करते हैं लो डोज कभी कि लते तो जो उन्होंने रूटीन लैना शुरू कर देंगे तो होर वीक कर देंगे फिजिकली, तो होर सैक्स की समस्या बढ़ा देंगे, तो कितना कितने ये नशे की जी अट्रैक्शन है वो थोड़ी तिने कारण ऑपरेट करते हैं नशे, बल खिंचन वाले फिजिकल कमजोरी, मानसिक कितने कितने कमजोरी, तो सैक्सुअल कमजोरी, तिने कमजोरियाँ कट्ठिया चल दिया ने, और पंजाब खास करके तिने ही बहुत ज़्यादा ने, मानसिक तौर पर भी असं बहुत उलझे हुए हैं, फिजिकली पेन भी साढ़े आले दुआले बहुत ज़्यादा है, फिजिकली दर्दा होनी बॉडी एक्स होना, और सैक्सुअल भी जो वीकनेस काफ़ी ज़्यादा है, तो तिने रल के फिर नशे वाल खिंचा जाता बंदा, तो ये कितना कितने तुहाडी गल ठीक है कि जिहड़े लोग इहदा वर्तारा हैगा नशे वाल खिंचे जाने का, जिहड़ियां ये ओपीएम जां शराब जां भुक्की जां इहो जिहियां चीज़ां जिहड़ियां ने उहदे वाल जिहड़े खिंचे जांदे लोग, बिल्कुल उहनां दी सही आधार है, लेकिन लंबे समय से एक कोशिश रहना चाहिए कि आरजी तौर पर तो सानूं रिलीफ दिंदे आ, लेकिन लंबे समय से सगों उल्टा ये बढ़ा देंदे आ समस्या। डॉक्टर साहब एक चीज़ जी तुम ये सारा चीज़ दसती भी किमें होंगी है कि ओपीएम अफीम शराब या होर नशे जड़े ने मुख कारण की होंगे, पर आप बिना नशीलिया दवाइया लिते या बिना एलोपैथी दवाइया लिते या बिना कुछ होर तरीके किते कि आप नैचुरल ढंग न भी जो सैक्स पावर बद सकते? बिल्कुल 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 सही थोड़ी है, आप इस गल बहुत जरूरी है गिनना कि नैचुरल ढंग ही असल सोल्यूशन है, जिहड़ा गैर गैर कुदरती जिहड़े तरीके ने नशे करन दे जां फूम खाण दे जां बहुत उहदियां अपनियां समस्यावां ने बहुत ज़्यादा, नेचुरल ढंगां दे अंदर आपां सब तो ज़्यादा फूड नूं इंपोर्टेंस दिंदे आ, जिहड़ी अज कल असीं सारियां असीं कहिंदे कि सारियां बीमारियां जिहड़ियां ने उह क्योरेबल ने, तां सैक्सुअल इरेक्टाइल डिसफंक्शन भी जिहड़ी सैक्सुअल कमजोरी भी क्योरेबल है, क्योंकि नैचुरल अगर फूड असीं ठीक खावांगे तो साड़ी सेहत वधिया होगी, नाल ही उहदा इरेक्टाइल डिसफंक्शन भी ठीक होएगा, बीमारियां भी ठीक होणगियां। कि खाने ने जिन्हां दे विच आपां नूं लै के वह शरीर के सैक्सुअल पावर बढ़ जाएगी, वो अंदर जोड़े जो आप कहने फास्ट फूड और इंडस्ट्रियल फूड्स जिन्हें खाने बाजार के अंदर रेडीमेड मिलते हैं, बोतल बंद ने, डिब्बा बंद ने, रेडीमेड ने, फास्ट फूड्स ने, ये बहुत खराब करते हैं, इन्हों तो बचना, इन्हों तो बचना, कुदरती भोजन खाने, और कुदरती भोजन चो अगे कच्चे खाने, क्योंकि कच्चा भोजन ही रियल भोजन होंगे, जो भोजन पक जाता तो वह फिर भोजन बनाउण दे तरीके बहुत ज़्यादा वो नहीं डिस्टर्बिंग नहीं होने चाहिए, जो तबाह करने वाले ना हो तरीके ठीक अडोप्ट करने वो अंदर खाना, और जोड़े प्लांट बेस्ड होल फूड के पौद्या आधार ज़्यादा खाना खाना, होल फूड का मतलब जिदा नेचर च मिलता कुदरती कुदरत मिलता, तो खाने उदा के खाने, कोशिश करनी कि पानी भी जरा तंदरू जरा पीए तो वह पानी वह पीए, अज लिविंग वाटर का कंसैप्ट आ गया, पानी फ्रूट की शक्ल चलिए पानी नींबू पानी पीए, लस्सी है खट्टी लस्सी है नैचुरल ड्रिंक है, पानी वह पीए जिमें आर ओ का पानी बहुत खतरनाक है, आर ओ का पानी ना पीए, असी मिनरल वाटर मिनरलाइज्ड वाटर जो नैचुरली अवेलेबल है वह पीए, असी तो पानी भी ठीक होना चाहिए, कोशिश करिए कि हवा जी जी जिनी क सही हल्का हवा की हवा पानी की लड़ाई थोड़ी जी वे समाज की लड़ाई है,
लेकिन फिर भी कोशिश करनी चाहिए कि जिते बहुत ज़्यादा पोल्यूशन असी उत्थे ना रहीए। जिवें मैं हुण कल वो कहते जाम च फस गया 15 मिनट 20 मिनट अद्धा घंटा, तो इन्ने च ही बीमार हो गया, तो क्योंकि वो डीजल इन्ना ज़्यादा चढ़िया डीजल का धुआं। तो कोशिश करिए आप कि यहोजे फ्रैश हवा च रहिए, आप सारा दिन अंदर बैठे रहने, सारा दिन सड़कों पर घूमते रहने, जिते बहुत ज़्यादा वाहन ने, तो कोशिश करिए आप ताज़ा हवा जाइए, खुले खेतों जाइए, पिंड रहने की कोशिश करिए। अज लोड़ है आपां कि जिहड़े कंजेस्टड शहर ने आपां इन्हां तों दूर दूर रहण की कोशिश करिए, तो पिंड जिहड़े साडे इस मामले ज़्यादा बैटर ने शहरां दे मुकाबले, क्योंकि शहरां दे अंदर प्रदूषण बहुत ज़्यादा। तो ये सारे जिहड़े ने वरतारे कितना कितने, उस तों बाद एक्सरसाइज जिहड़ी वर्जिश है, फिजिकल स्ट्रोंग होना, फिजिकल एक्टिविटी करना, फिजिकल कम करना मनुखी शरीर का बहुत ही बड़ा गहना है। सख्त कम करना, मशक्कत करना, तो जिनी मशक्कत कर सकी असी, जिन्ना सख्त काम कर सकी, जिनी सख्त फिजिकल एक्टिविटी कर सकी, उन्ना ही वधिया। उस तो बाद माइंड मैनेजमेंट है, फिर मेडिसिनल प्लांट्स भी आते हैं, मेडिसिन जो दवा पौधे ने, वंडरफुल दवा पौधे ने, जो सानू असी ने साडे मसाले ने, सारे सारे कितने ना कितने साडी सेहत भी ठीक करते हैं, तो साडी सैक्सुअल पावर भी वधाउंदे हैं। चाहे वह हल्दी है, चाहे वह धनिया है, चाहे वह लौंग ने, चाहे मोटी इलाची है, चाहे दालचीनी है, चाहे लौंग ने, यह हो गए तुहाडे, अदरक होगी, लहसुन होगी, प्याज हो, सो कुदरती जिहड़े साडे अंदर साडी रसोई दा जिहड़ा हिस्सा ने, वो वंडरफुल साढ़े टूल्स ने, सानू उन्होंने खाना आना चाहिए, सानू किस ढंग से उन्होंने खाना है, तो ये वंडरफुल टूल्स ने साढ़े वास्ते जड़े ने। तो उस तो बाद माइंड मैनेजमेंट है कि असी किस ढंग दे अपने माइंड को तंदुरुस्त रखना है, शरीर माइंड को स्ट्रैस फ्री रखना। असी बहुत ज़्यादा अपने आले दुआले कैसा खलजगन खड़ा कर लिया कि असी दौड़ी जा रहे हैं जी पागलों वांग, पता नहीं कितने जाना, तो पैसे के पिछे, या कोई ना कोई वड्डी कोई वड्डी कुर्सी के पिछे दौड़ रहा, कोई वड्डे पैसे पिछे दौड़ रहा, कोई किसी से थां थां जीप जीप असी अपन लोड़ा खड़िया कर लिया ने, तो अजय पागलों को दौड़ी जा रहे हैं, ये नहीं पता भी जाना कितने है। तो कितने ना कि सानू कुदरती जिहड़ा लाइफ स्टाइल है, एक स्पिरिचुअल टाइप, एक सोशल टाइप, एक दूजे नाल प्रेम प्यार वाला, भाईचारे वाला, सत्था वाला, ਵਧੀਆ ਵਧੀਆ ਸੱਭਿਆਚਾਰ ਜਿਹੜਾ ਉਹਦੇ 'ਚ ਮਾਹੌਲ 'ਚ ਰਹਿਣਾ ਆਪਣੇ ਆਪਣੀ ਮਾਂ ਬੋਲੀ ਨਾਲ, ਤਾਂ ਇਹ ਸਾਰਾ ਕਿਤੇ ਨਾ ਕਿਤੇ ਜਿਹੜੀ ਹੁੰਦੀ ਹੈ ਖੁਸ਼ੀ, ਖੁਸ਼ੀ ਦੇਣ ਵਾਲੇ ਜਿਹੜੇ ਚੀਜ਼ਾਂ ਨੇ ਬਹੁਤ ਛੋਟੀ ਛੋਟੀ ਹੁੰਦੀਆਂ ਨੇ। ਅਸੀਂ ਜਿਹੜੇ ਵੱਡੇ ਵੱਡੇ ਤਾਰੇ ਤੋੜਨ ਦੀਆਂ ਜਿਹੜੀਆਂ ਮਿਸ਼ਨ ਬਣਾ ਲੈਂਦੇ ਹਾਂ ਅਤੇ ਬੱਚਿਆਂ 'ਚ ਵੀ ਨੂੰ ਦੇ ਦਿੰਦੇ ਹਾਂ, ਉਹ ਸਾਰੇ ਸਾਰੇ ਕਿਤੇ ਨੇ ਬੱਚੇ ਬਾਹਰ ਨੂੰ ਭੱਜ ਰਹੇ ਹੈ ਸੋਚ ਕੇ ਵੀ ਪਤਾ ਨਹੀਂ ਅਸੀਂ ਕੀ ਤਾਰੇ ਤੋੜ ਲਿਆਵਾਂਗੇ, ਅਸਲ 'ਚ ਕੁਛ ਨਹੀਂ, ਤਾਰੇ ਤੂਰੇ ਟੁੱਟਣੇ ਅਲਟੀਮੇਟਲੀ। ਫਿਰ ਖੁਸ਼ੀ ਉੱਥੇ ਹੀ ਹੈ ਕਿ ਆਪਣੇ ਆਪਣੇ ਭਾਈਚਾਰੇ 'ਚ ਰਹੀਏ, ਆਪਣੇ ਸਮਾਜ 'ਚ ਰਹੀਏ, ਆਪਣੇ ਲੋਕਾਂ 'ਚ ਰਚ ਮਚ ਕੇ ਲਈਏ, ਹੱਸੀਏ, ਖੇਡੀਏ, ਗਾਈਏ, ਨੱਚੀਏ, ਟੱਪੀਏ, ਹਾਸਾ ਮਜ਼ਾਕ ਕਰੀਏ। ਤਾਂ ਇਹ ਸਾਰੇ ਦਾ ਸਾਰਾ ਕਿਤੇ ਵਰਤਾਰਾ ਕਿਤੇ ਨਾ ਕਿਤੇ ਹੁੰਦਾ। ਅਤੇ ਲਾਸਟ ਜਿਹੜਾ ਇਰੈਕਟਾਈਲ ਡਿਸਫੰਕਸ਼ਨ ਠੀਕ ਕਰਨ ਲਈ ਮੈਂ ਸਮਝਦਾ ਕਿ ਜਿਹੜਾ ਉਹਨੂੰ ਮੈਨਸ਼ਨ ਕਰਨਾ ਬਹੁਤ ਜ਼ਰੂਰੀ ਹੈ ਕਿ ਸਾਡੇ ਆਯੁਰਵੇਦ ਦੇ ਅੰਦਰ ਬਹੁਤ ਵੰਡਰਫੁਲ ਜਿਹੜੀਆਂ ਮੈਡੀਸਨਲ ਪਲਾਂਟਸ ਦੇ ਉੱਪਰ ਬੇਸਡ ਦਵਾਈਆਂ ਵੀ ਹੈਗੀਆਂ ਨੇ। ਆਯੁਰਵੈਦਿਕ ਮੈਡੀਸਨ ਜਿਹੜੀਆਂ ਨੇ ਉਹ ਥੋੜ੍ਹਾ ਜਿਹਾ ਧਿਆਨ ਨਾਲ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਪੁਰਾਣੇ ਜਿਹੜੇ ਹਕੀਮ ਸੀਗੇ, ਵੈਦ ਸੀਗੇ, ਉਹ ਹੈਵੀ ਮੈਟਲ ਯੂਜ ਕਰਦੇ ਸੀਗੇ, ਉਹ ਤਾਂ ਬਚਣਾ ਚਾਹੀਦਾ। ਬਹੁਤ ਸਾਰੇ ਜਿਹੜੇ ਨੇ ਕਹਿੰਦੇ ਸੀਗੇ ਕੁਸ਼ਤੇ, ਤਾਂ ਉਹਨਾਂ ਤੋਂ ਬਚਣਾ ਚਾਹੀਦਾ ਕਿਉਂਕਿ ਉਹ ਥੋੜ੍ਹੇ ਜਿਹੇ ਹਾਰਮਫੁਲ ਹੁੰਦੇ ਆ। ਤਾਂ ਨੈਚੁਰਲ ਪਲਾਂਟਸ ਬੇਸਡ ਮੈਡੀਸਨ ਹੈਗੀਆਂ ਨੇ ਆਯੁਰਵੇਦ ਦੇ ਅੰਦਰ ਬਹੁਤ ਅੱਛੀਆਂ, ਅਤੇ ਉਹ ਵੀ ਯੂਜ਼ ਕਰਨੀਆਂ ਚਾਹੀਦੀਆਂ। ਜਿਹੜੀ ਇਮੀਡੀਏਟ ਰਿਲੀਫ ਲੈਣ ਵਾਲੀਆਂ ਐਲੋਪੈਥਿਕ ਦਵਾਈਆਂ ਨੇ, ਇਹਦੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਇੱਕ ਵਾਰੀ ਤਾਂ ਤੁਹਾਨੂੰ ਇਹ ਬੱਲੇ ਬੱਲੇ ਕਰਾ ਦਿੰਦੀਆਂ ਨੇ, ਇਰੈਕਟਾਈਲ ਡਿਸਫੰਕਸ਼ਨ ਇੱਕ ਵਾਰੀ ਠੀਕ ਹੋ ਜਾਂਦਾ, ਲੇਕਿਨ ਲੰਬੇ ਸਮੇਂ 'ਚ ਬਹੁਤ ਨੁਕਸਾਨ ਕਰਦੀਆਂ ਨੇ। ਤਾਂ ਬਹੁਤ ਸਾਰੇ ਪ੍ਰੀਮੈਚੁਰ ਡੈਥਸ ਹੋ ਰਹੀਆਂ ਨੇ, ਆਈ ਨੋ ਕਿ ਜਿਹੜੇ ਬੰਦੇ ਨੇ ਓਵਰਡੋਜ਼ ਖਾ ਕੇ ਜਾਂ ਅਲਕੋਹਲ ਦੇ ਨਾਲ, ਸ਼ਰਾਬ ਦੇ ਨਾਲ ਖਾ ਕੇ ਮਰਦੇ ਆ, ਹਾਰਟ ਅਟੈਕਸ ਹੁੰਦੇ ਆ ਉਹਨਾਂ ਨੂੰ, ਤਾਂ ਉਹ ਤੋਂ ਬਚਾਅ ਕਰਨਾ ਚਾਹੀਦਾ, ਉਹ ਐਲੋਪੈਥਿਕ ਦਵਾਈਆਂ ਵੱਲ ਘੱਟ ਤੋਂ ਘੱਟ ਕਰਨਾ ਚਾਹੀਦਾ। ਅਤੇ ਜੇ ਕਦੇ ਮਜਬੂਰੀ 'ਚ ਖਾਣੀ ਵੀ ਪੈਂਦੀ ਹੈ ਤਾਂ ਲੋਵੈਸਟ ਡੋਜ਼ ਖਾਓ, ਘੱਟ ਤੋਂ ਘੱਟ ਖਾਓ, ਅਤੇ ਫਿਰ ਹੋਰ ਚੀਜ਼ਾਂ ਆਪਣੀ ਸਿਹਤ ਇੰਪਰੂਵ ਕਰਕੇ, ਆਯੁਰਵੈਦਿਕ 'ਤੇ ਆ ਕੇ, ਨੈਚੁਰੋਪੈਥੀ 'ਤੇ ਆ ਕੇ, ਯੋਗਾ ਕਰਕੇ, ਪ੍ਰਾਣਾਯਾਮ ਨੇ ਫੋਰ ਐਗਜ਼ਾਮਪਲ, ਪ੍ਰਾਣਾਯਾਮ ਬਹੁਤ ਅੱਛੇ ਨੇ ਇਸ ਕੰਮ ਲਈ ਸਾਰੇ ਤੋਂ ਸਟੱਡੀ ਜਿਹੜੀ ਸਿਹਤ ਜਿਹੜੀ ਫਿਜ਼ੀਕਲ ਹੈਲਥ ਹੈ ਅਤੇ ਮੈਂਟਲ ਹੈਲਥ ਹੈ, ਇਹ ਸੈਕਸੁਅਲ ਹੈਲਥ ਦੇ ਨਾਲ ਜੁੜੀ ਹੋਈ ਹੈ। ਡਾਕਟਰ ਸਾਹਿਬ, ਇੱਕ ਤੁਸੀਂ ਸਾਰਾ ਹੁਣ ਤੱਕ ਦਾ ਜਿੰਨਾ ਵੀ ਤੁਸੀਂ ਦੱਸਿਆ ਸਾਰਾ ਦੱਸਿਆ ਮੇਲ, ਯਾਨੀ ਕਿ ਮਰਦ ਨੂੰ ਜਿਹੜੀ ਜੇਕਰ ਮਰਦਾਨਾ ਕਮਜ਼ੋਰੀ ਹੋਈ ਨਹੀਂ, ਕਿ ਔਰਤਾਂ 'ਚ ਵੀ ਜਿਹੜੀ ਇਹ ਕਮਜ਼ੋਰੀ ਹੁੰਦੀ ਹੈ? ਬਿਲਕੁਲ ਬਿਲਕੁਲ, ਔਰਤਾਂ 'ਚ ਵੀ ਹੈਗੀ, ਔਰਤਾਂ 'ਚ ਬਹੁਤ ਸਾਰੀਆਂ ਜਿਹੜੇ ਵਰਤਾਰੇ ਆ ਰਹੇ ਨੇ, ਬੜੇ ਭੈੜੇ ਭੜੇ ਆ ਰਹੇ ਨੇ, ਜਿਵੇਂ ਬੱਚੀਆਂ ਨੂੰ ਮੈਸੇਜ ਬਹੁਤ ਜਲਦੀ ਆਉਣ ਲੱਗ ਗਏ ਹੈ, 8-8-9 ਸਾਲ 'ਤੇ ਮੈਸੇਜ ਆਈ ਜਾ ਰਹੇ ਹੈ, ਫਿਰ ਬੰਦ ਮੈਸੇਜ ਬੰਦ ਹੋਣ ਦਾ ਕੋਈ ਟਾਈਮ ਨਹੀਂ ਹੈ, ਫਿਰ ਮੈਸੇਜ ਇਰੈਗੂਲਰਿਟੀਜ਼ ਬਹੁਤ ਜ਼ਿਆਦਾ ਨੇ, ਮੈਸੇਜ ਪ੍ਰੋਬਲਮ ਬਹੁਤ ਜ਼ਿਆਦਾ ਨੇ, ਬੱਚੀਆਂ ਜਿਹੜੀਆਂ ਨੇ ਉਹਨਾਂ ਦਾ ਕੋਈ ਜਿਹੜਾ ਹੈ ਸਰੀਰਕ ਤੌਰ 'ਤੇ ਬਹੁਤ ਫਿਜ਼ੀਕਲੀ ਬਹੁਤ ਵੀਕ ਨੇ ਉਹ, ਜਾਂ ਫਿਜ਼ੀਕਲੀ ਕੋਈ ਕਿਸੇ ਕਿਸਮ ਦੀ ਉਹਦੀ ਜਿਹੜੀ ਵੀ ਹੈਲਥ ਹੈ ਬੜੀ ਡਿਸਓਰੀਐਂਟਡ ਹੈ, ਕੋਈ ਕਿਸੇ ਨੂੰ ਮੋਟਾਪਾ ਜ਼ਿਆਦਾ ਹੈ, ਕਿਸੇ ਨੂੰ ਬਹੁਤ ਕਮਜ਼ੋਰੀ ਹੈ, ਤਾਂ ਇਹ ਸਾਰਿਆਂ ਦਾ ਸਾਰਾ ਕਿਤੇ ਨਾ ਕਿਤੇ ਫੀਮੇਲ ਦੇ ਅੰਦਰ ਵੀ, ਉਹਦੇ ਅੰਦਰ ਫਿਰ ਓਵਮ ਨਹੀਂ ਬਣ ਰਿਹਾ, ਅੰਡਾ ਨਹੀਂ ਬਣ ਰਿਹਾ,
ਜਿਵੇਂ ਮੇਲ 'ਚ ਸਪਰਮ ਦੀ ਪ੍ਰੋਬਲਮ ਆ ਰਹੀ ਹੈ, ਸਪਰਮ ਕਾਊਂਟ ਘੱਟ ਹੈ, ਸਪਰਮ ਅਬਨੋਰਮਲ ਨੇ, ਅੱਜ ਮੇਰੇ ਕੋਲ ਪੇਸ਼ੈਂਟ ਆ ਗਿਆ 90% ਸਪਰਮ ਅਬਨੋਰਮਲ ਨੇ ਉਹਦੇ, ਔਰ ਅਬੋਰਸ਼ਨਸ ਹੋ ਰਹੀਆਂ ਨੇ ਵਾਈਫ ਨੂੰ, ਵਾਈਫ ਆਪਣਾ ਇਲਾਜ ਕਰਾਉਣ ਆ ਗਈ, ਵਾਈਫ ਮੇਰੇ ਕੋਲ ਇਲਾਜ ਕਰਾਉਣ ਆ ਗਈ ਕਿ ਮੈਨੂੰ ਜੀ ਵਾਰ ਵਾਰ 5 ਵਾਰੀ ਅਬੋਰਸ਼ਨ ਹੋ ਗਈ, ਅਤੇ ਮੈਂ ਹੁਣ ਕੀ ਕਰਾਂ? ਹੁਣ ਮੈਂ ਆਈ ਤਾਂ ਉਹ, ਅਤੇ ਮੈਂ ਜਦੋਂ ਹਸਬੈਂਡ ਦੀ ਰਿਪੋਰਟ ਦੇਖੀ ਤਾਂ 90% ਸਪਰਮ ਉਹਦੇ ਅਬਨੋਰਮਲ ਨੇ, ਇਹਦਾ ਮਤਲਬ ਨੁਕਸਾਨ ਸਪਰਮ 'ਚ ਕਿਤੇ ਨਾ ਕਿਤੇ, ਤਾਂ ਇੱਕ ਦੋ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਦੇਖਣਾ ਪਊਗਾ ਕਿ ਉਹ ਸਾਰੇ ਦਾ ਸਾਰਾ ਵਰਤਾਰਾ ਕਿਤੇ ਨਾ ਕਿਤੇ ਸੇਮ ਕਾਰਨ ਨੇ, ਮੇਲ 'ਚ ਵੀ ਆ ਰਹੇ ਹੈ, ਫੀਮੇਲ 'ਚ ਵੀ ਆ ਰਹੇ ਹੈ, ਬੱਚਾ ਦੋਨਾਂ ਨੇ ਰਲ ਕੇ ਪੈਦਾ ਕਰਨਾ, ਤਾਂ ਦੋਨੋਂ ਕਾਰਨ ਆਪਰੇਟ ਕਰਦੇ ਹਾਂ। ਸੋ ਮੈਂ ਕਿਹਾ ਜੀ ਨਹੀਂ, ਇਹਦੇ ਕਾਰਨ ਜ਼ਿਆਦਾ ਤੁਹਾਨੂੰ ਉਹਦੇ ਸਪਰਮ 'ਚ ਹੈ, ਇਸ ਕਰਕੇ ਇਹ ਜੋ ਮੈਂ ਕਹਿ ਰਿਹਾ ਨੈਚੁਰਲ ਡਾਇਟ ਖਾਣ ਨੂੰ ਜਾਂ ਹੋਰ ਚੀਜ਼ਾਂ ਕਹਿ ਰਿਹਾ, ਉਹ ਹਸਬੈਂਡ ਵੀ ਅਡੋਪਟ ਕਰੇ ਤਾਂ ਠੀਕ ਹੋਊਗਾ, ਤਾਂ ਅਬੋਰਸ਼ਨ ਹੋਣੀਆਂ ਬੰਦ ਹੋਣਗੀਆਂ। ਤਾਂ ਕਿਤੇ ਨਾ ਕਿਤੇ ਇਹ ਵਰਤਾਰਾ ਬਹੁਤ ਸੂਖਮ ਹੈ, ਦੋਨੋਂ ਹਸਬੈਂਡ ਵਾਈਫ ਦੀ ਜੁਆਇੰਟ ਗੱਲ ਹੈ, ਅਤੇ ਜੁਆਇੰਟ ਦੋਨਾਂ ਨੂੰ ਜਿਹੜੀ ਆਪਸ 'ਚ ਜਿਹੜਾ ਤਾਲਮੇਲ ਬਣਾਉਣਾ, ਸੈਕਸ ਇਹਦੇ ਬਿਊਟੀਫੁਲ ਜਿਹਨੂੰ ਕਹਿੰਦੇ ਸਿੰਕਰੋਨਾਈਜੇਸ਼ਨ, ਇੱਕ ਦੂਜੇ ਨਾਲ ਤਾਲਮੇਲ ਬੈਠਣਾ ਚਾਹੀਦਾ, ਤਾਂ ਹੀ ਸੈਕਸ ਵਧੀਆ ਹੁੰਦਾ। ਕਿਉਂਕਿ ਜੇ ਆਪਸ ਰਿਲੇਸ਼ਨਸ਼ਿਪ ਨਹੀਂ ਅੱਛੇ, ਤਾਂ ਵੀ ਸੈਕਸੁਅਲ ਵੀਕ ਇਰੈਕਟਾਈਲ ਡਿਸਫੰਕਸ਼ਨ ਹੋ ਜਾਏਗਾ। ਸਪੋਜ਼ ਤੁਹਾਡੀ ਆਪਸ 'ਚ ਲੜਾਈ ਝਗੜਾ, ਤਾਂ ਵੀ ਸੈਕਸੁਅਲ ਵੀਕਨੈਸ ਹੋ ਜਾਏਗੀ ਤੁਹਾਨੂੰ। ਡਾਕਟਰ ਸਾਹਿਬ, ਇਹ ਮੰਨ ਲਓ ਵੀ ਸਾਡੇ ਦਰਸ਼ਕਾਂ ਦੇ ਵਿੱਚੋਂ ਕੁਝ ਜੋੜੇ ਜਾਂ ਕੁਝ ਬੰਦੇ ਜਿਹੜੇ ਨੇ ਇਹ ਦੇਖ ਰਹੇ ਨੇ, ਉਹਨਾਂ ਨੂੰ ਸੈਕਸੁਅਲ ਵੀਕਨੈਸ ਵੀ ਹੈਗੀ ਹੈ, ਲੇਕਿਨ ਉਹ ਤੁਹਾਡੇ ਵਾਲੀ ਗੱਲ ਆ ਜਾਂਦੀ ਵੀ ਉਹ ਗੱਲ ਨਹੀਂ ਕਰਦੇ, ਕਿਸੇ ਨੂੰ ਦੱਸਦੇ ਨਹੀਂ ਹੈਗੇ, ਪਰ ਫਿਰ ਵੀ ਉਹ ਅੰਦਰੋਂ ਅੰਦਰੀ ਕੁੱਟ ਰਹੇ ਨੇ, ਅਤੇ ਕੁਛ ਜਿਹੜੇ ਕੁਛ ਚਿਰ ਬਾਅਦ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਵਰਤਾਰੇ ਤੋਂ ਬਾਅਦ ਕੁਛ ਆਤਮ ਹੱਤਿਆ ਕਰ ਜਾਂਦੇ ਨੇ, ਕੁਛ ਬਹੁਤ ਜ਼ਿਆਦਾ ਮਾਨਸਿਕ ਤਣਾਅ 'ਚ ਰਹਿੰਦੇ ਨੇ, ਬਿਮਾਰ ਹੋ ਜਾਂਦੇ ਨੇ। ਅਤੇ ਜਿਹੜੇ ਦਰਸ਼ਕ ਆਪਣੇ ਇਸ ਵੇਲੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ ਅਤੇ ਉਹ ਦੱਸ ਨਹੀਂ ਪਾ ਰਹੇ, ਉਹਨਾਂ ਨੂੰ ਤੁਸੀਂ ਕੀ ਸਲਾਹ ਦਿਓਗੇ ਵੀ ਕਿਸ ਤਰੀਕੇ ਨਾਲ ਉਹ ਸਾਰੇ ਇਸ ਵਰਤਾਰੇ 'ਚੋਂ ਨਿਕਲਣ ਅਤੇ ਅੱਗੇ ਜਿਹੜੇ ਆ ਚੰਗੀ ਲਾਈਫ ਜੀ ਸਕਣ? ਉਹਦੇ ਲਈ ਤਾਂ ਇਹਦੇ ਨਾਲ ਰਿਲੇਟਡ ਜਿਹੜੀ ਵੀ ਮਤਲਬ ਗੱਲਾਂ ਆਪਾਂ ਕਰ ਰਹੇ ਹਾਂ, ਇਹ ਹਰ ਚੀਜ਼ ਦੇ ਪਿੱਛੇ ਲੰਮੀਆਂ ਚੌੜੀਆਂ ਸਟੱਡੀਜ਼ ਵੀ ਹੈਗੀਆਂ ਨੇ। ਜੋ ਮੈਂ ਬੋਲ ਰਿਹਾ, ਕੋਈ ਮੈਂ ਆਪਣੇ ਕੋਲੋਂ ਨਹੀਂ ਬੋਲ ਰਿਹਾ, ਇਹਦੇ ਨਾਲ ਸੰਬੰਧਿਤ ਲਿਟਰੇਚਰ, ਇਹਦੇ ਨਾਲ ਸੰਬੰਧਿਤ ਖੋਜਾਂ, ਇਹਦੇ ਸਭ ਕੁਛ ਉਪਲਬਧ ਹੈ। ਜੋ ਆਪਣੀ ਖੋਜ ਕਰਨੀ ਚਾਹੁੰਦਾ ਆਪਣੀ ਖੋਜ ਕਰ ਸਕਦੇ ਹਾਂ। ਜੇ ਮੰਨ ਲਓ ਉਹ ਕੋਈ ਰੈਡੀਮੇਡ ਸਲਿਊਸ਼ਨ ਚਾਹੁੰਦੇ ਹਾਂ, ਤਾਂ ਫਿਰ ਮੈਂ ਅਵੇਲੇਬਲ ਹਾਂ, ਸਾਡਾ ਔਨਲਾਈਨ ਸਰਵਿਸਿਜ਼ ਵੀ ਅਵੇਲੇਬਲ ਨੇ, ਅਸੀਂ ਕਲੀਨਿਕ ਵੀ ਨੈਚੁਰਲ ਕੇਅਰ ਸੈਂਟਰ ਵੀ ਖੋਲ੍ਹਿਆ ਹੋਇਆ, ਤਾਂ ਉਹਦੇ ਅੰਦਰ ਜਿਹੜਾ ਹੈ ਉਹ ਉਹੀ ਐਕਸਪਰਟਾਈਜ਼ ਅਸੀਂ ਆਲਰੇਡੀ ਡਿਵੈਲਪ ਕਰ ਰਹੇ ਹਾਂ, ਤਾਂ ਬਹੁਤ ਸੈਟਿਸਫਾਈਡ ਨੇ ਸਾਡੇ ਜਿਹੜੇ ਮੇਰੇ ਕੋਲ ਆਉਂਦੇ ਆ ਬੰਦੇ ਜਿਹੜੇ ਨੇ, ਬਹੁਤ ਵਧੀਆ ਖੁਸ਼ ਜਾਂਦੇ ਆ। ਉਹਨਾਂ ਨੂੰ ਫਿਰ ਪ੍ਰੋਪਰਲੀ ਗਾਈਡ ਕਰ ਦਈਦਾ, ਅਤੇ ਫਿਰ ਉਹ ਜਾਣ ਲੱਗਿਆਂ ਜੋ ਉਹਨਾਂ ਦਾ ਚਿਹਰਾ ਹੁੰਦਾ ਬਿਲਕੁਲ ਬਦਲ ਜਾਂਦਾ, ਜਦੋਂ ਆਉਂਦੇ ਆ ਤਾਂ ਬਹੁਤ ਮਯੂਸ ਚਿਹਰਾ ਲੈ ਕੇ ਆਉਂਦੇ ਆ, ਜਦੋਂ ਜਾਂਦੇ ਆ ਤਾਂ ਇੱਕ ਹੋਪ ਨਾਲ ਜਾਂਦੇ ਆ ਫਿਰ ਉਹ। ਅਤੇ ਕੁਛ ਇਸ ਤਰ੍ਹਾਂ ਦੇ ਵੀ ਹੋਏ ਨੇ ਵੀ ਜਿਹੜੇ ਤੁਹਾਡੇ ਕੋਲ ਆਏ ਸੀਗੇ ਅਤੇ ਉਹ ਕੁਛ ਚਿਰ ਬਾਅਦ ਜਦੋਂ ਆਏ ਤਾਂ ਉਹ ਬਿਲਕੁਲ ਤੰਦਰੁਸਤ ਹੋ ਗਏ? ਹਾਂ ਬਿਲਕੁਲ ਬਿਲਕੁਲ, ਉਹ ਠੀਕ ਹੋ ਜਾਂਦੀ ਹੈ, ਠੀਕ ਹੋ ਜਾਂਦੀ ਹੈ। ਇਰੈਕਟਾਈਲ ਡਿਸਫੰਕਸ਼ਨ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਠੀਕ ਨਹੀਂ ਹੋਏਗੀ, ਇਰੈਕਟਾਈਲ ਡਿਸਫੰਕਸ਼ਨ ਜਿਹੜੀ ਹੈ ਬਿਲਕੁਲ ਇੱਕ ਰਿਵਰਸੀਬਲ ਹੈ। ਔਰ ਜੇ ਆਪਾਂ ਥੋੜ੍ਹੀ ਜਿਹੀ ਵੀ ਕੁਦਰਤ, ਕਿਉਂਕਿ ਕੁਦਰਤ ਜਿਹੜੀ ਅੰਦਰੋਂ ਆਲਰੇਡੀ ਤੁਹਾਨੂੰ ਠੀਕ ਕਰਨਾ ਚਾਹ ਰਹੀ ਹੈ, ਕੁਦਰਤ ਆਲਰੇਡੀ ਕੋਸ਼ਿਸ਼ ਕਰ ਰਹੀ ਹੈ, ਅਸੀਂ ਉਹਦੇ ਨਾਲ ਕੋਆਪਰੇਟ ਨਹੀਂ ਕਰ ਰਹੇ। ਕਿੰਨੀ ਦੇਰ ਦੇ ਵਿੱਚ ਇਹ ਸਾਰਾ ਵਰਤਾਰਾ, ਜੇਕਰ ਆਪਾਂ ਤੁਹਾਡੇ ਕਹੇ ਦੇ ਮੁਤਾਬਕ, ਸਾਇੰਸ ਜਿਹੜੀ ਖੋਜਾਂ ਦੇ ਮੁਤਾਬਕ ਜੇ ਚੱਲਣਾ ਸ਼ੁਰੂ ਹੋ ਜਾਏ, ਤਾਂ ਇੱਕ ਜਿਹੜਾ ਬਿਲਕੁਲ ਨਪੁੰਸਕ ਹੋ ਚੁੱਕਿਆ ਬੰਦਾ ਜਿਹੜਾ, ਉਹ ਕਿੰਨੀ ਦੇਰ 'ਚ ਤੰਦਰੁਸਤ ਹੋ ਸਕਦਾ? ਬਸ ਉਹਦੇ ਜਿਹੜੇ ਰਿਜ਼ਲਟ ਨੇ ਉਹ ਮਹੀਨੇ ਬਾਅਦ ਸ਼ੁਰੂ ਹੋ ਜਾਂਦੇ, 3 ਕੁ ਮਹੀਨੇ 'ਚ ਅੱਛੇ ਰਿਜ਼ਲਟਸ ਆ ਜਾਂਦੇ ਆ, 3 ਕੁ ਮਹੀਨੇ 'ਚ ਬੜੇ ਅੱਛੇ ਰਿਜ਼ਲਟਸ ਆ ਜਾਂਦੇ ਆ, ਫਿਰ ਹੌਲੀ ਹੌਲੀ ਉਸ ਇੰਪਰੂਵ ਕਰੀ ਜਾਂਦੇ ਅੱਗੇ ਅਤੇ ਅੱਗੇ, ਸੋ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਉਹਦੇ ਲਈ ਤੁਹਾਨੂੰ ਆਲਰਾਊਂਡ ਐਡਵਾਈਸ ਦੇਣੀ ਪੈਂਦੀ, ਆਲਰਾਊਂਡ ਗਾਈਡ ਕਰਨਾ ਪੈਂਦਾ ਕਿਸੇ ਇੱਕ, ਕਿਉਂਕਿ ਤੁਹਾਨੂੰ ਇੱਕ ਤਾਂ ਪਤਾ, ਬਹੁਤੀ ਵਾਰੀ ਤਾਂ ਬਹੁਤ ਸਾਰੇ ਕਾਰਨ ਇਕੱਠੇ ਅਪਰੇਟ ਕਰ ਰਹੇ ਹੁੰਦੇ ਆ, ਲੇਕਿਨ ਕਈ ਵਾਰੀ ਕੋਈ ਬੰਦਾ ਇਹਦਾ ਮਾਨਸਿਕ ਸਟ੍ਰੈਸ ਚ ਉਲਝਿਆ ਹੋਇਆ, ਕਿਸੇ ਦੀ ਡਾਇਟ ਮਾੜੀ ਹੈ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਕੋਈ ਦਵਾਈਆਂ ਬਹੁਤ ਜ਼ਿਆਦਾ ਖਾ ਰਿਹਾ, ਅੱਜ ਕੱਲ੍ਹ ਜੇ ਦਵਾਈਆਂ ਬਹੁਤ ਜ਼ਿਆਦਾ ਖਾ ਰਹੇ ਹੋ, ਉਹ ਵੀ ਕਾਰਨ ਨੇ। ਹੁਣ ਜਿਵੇਂ ਸਾਰਾ ਐਟਰੋਵਾਸਟੇਟਿਨ ਹੈ ਤੁਹਾਡੀ, ਜਿਹੜੀਆਂ ਐਂਟੀ ਕੋਲੈਸਟ੍ਰੋਲ ਡਰੱਗਸ ਅਸੀਂ ਖਾਈ ਜਾ ਰਹੇ ਹਾਂ, ਇਹ ਸਾਰੀਆਂ ਇੰਪੋਰਟੈਂਟ ਕਰ ਰਹੀਆਂ ਨੇ ਬੰਦਿਆਂ ਨੂੰ, ਡਰੱਗਸ ਬਹੁਤ ਜ਼ਿਆਦਾ ਕਰ ਰਹੀਆਂ ਨੇ, ਜਿਹੜੇ ਥੋਕ 'ਚ ਥੱਬਾ ਦਵਾਈਆਂ ਖਾਈ ਜਾ ਰਹੇ, 10-10 ਦਵਾਈਆਂ ਖਾ ਰਹੇ ਸੀ, ਤਾਂ ਉਹ ਤਾਂ ਫਿਰ ਕੈਚ ਕਰਨਾ ਪੈਂਦਾ, ਉਹਨੂੰ ਲੱਭਣੀ ਪੈਂਦੀ ਹੈ, ਉਹ ਫਿਰ ਲੱਭਣ ਵਾਸਤੇ ਤਾਂ ਹੁਣ ਕੋਈ ਹੈਲਪ ਚਾਹੀਦੀ ਹੈ, ਉਹ ਹੈਲਪ ਦੇਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਆਪਣੇ ਸੈਂਟਰ ਦੇ ਅੰਦਰ, ਔਰ ਉਹਦੇ ਲਈ ਕੈਂਪਸ ਵੀ ਲਾ ਰਹੇ ਹਾਂ, ਮੈਂ ਥਾਂ ਥਾਂ 'ਤੇ ਜਾ ਰਿਹਾ ਹਾਂ, ਸੈਮੀਨਾਰਸ ਵੀ ਕਰ ਰਿਹਾ ਅਸੀਂ, ਹੁਣ ਅਗਲੇ ਸੰਡੇ ਬਰਨਾਲੇ ਜਾ ਰਹੇ ਸੀ, ਬਰਨਾਲੇ 14 ਤਰੀਕ ਨੂੰ ਸੈਮੀਨਾਰ ਹੈ ਇਹਨਾਂ ਵਿਸ਼ਿਆਂ ਦੇ ਉੱਪਰ, ਤਾਂ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਹੈ ਚੇਤਨਾ ਫੈਲੇ, ਵੱਧ ਤੋਂ ਵੱਧ ਲੋਕ ਸਿਆਣੇ ਹੋਣ, ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਪ੍ਰਕਿਰਿਆ ਨੂੰ ਸਮਝਣ ਅਤੇ ਤੰਦਰੁਸਤ ਹੋਣ। ਡਾਕਟਰ ਸਾਹਿਬ, ਕੋਈ ਇਸ ਤਰ੍ਹਾਂ ਦਾ ਵੀ ਕੇਸ ਹੁੰਦੇ ਨੇ ਵੀ ਜਿਹੜੇ ਨਪੁੰਸਕ ਹੋ ਗਏ ਅਤੇ ਉਹ ਠੀਕ ਹੀ ਨਹੀਂ ਹੋ ਸਕਦੇ? ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਇੱਦਾਂ ਦਾ ਕੁਛ ਨਹੀਂ ਹੈ, ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਕਿ ਕੋਈ ਔਰਗਨ 'ਚ ਨੁਕਸ ਪੈ ਗਿਆ, ਉਸ ਔਰਗਨ ਦਾ ਨੁਕਸ ਨਹੀਂ ਹੈ, ਆਪਾਂ ਇਹ ਗੱਲ ਸਮਝੀਏ, ਕੋਈ ਤੁਹਾਡਾ ਔਰਗਨ ਨਹੀਂ ਖਰਾਬ ਹੋ ਗਿਆ। ਦਰਸ਼ਕੋ, ਬਹੁਤ ਵੱਡੀ ਗੱਲ ਡਾਕਟਰ ਸਾਹਿਬ ਕਹਿ ਰਹੇ ਨੇ, ਦਿਮਾਗ ਦੇ ਵਿੱਚ ਗੱਲ ਬੈਠ ਜਾਂਦੀ ਹੈ ਕਿ ਇਹ ਬੰਦਾ ਨਪੁੰਸਕ ਹੋ ਚੁੱਕਿਆ, ਇਹ ਠੀਕ ਹੋ ਹੀ ਨਹੀਂ ਸਕਦਾ,
ਸਰੀਰ ਗੁੱਡ ਕੈਮੀਕਲਸ ਕ੍ਰੀਏਟ ਕਰਦਾ ਅਤੇ ਗੁੱਡ ਕੈਮੀਕਲ ਜਿਹੜੇ ਨੇ ਉਹ ਕ੍ਰੀਏਟ ਕਰਨ ਵਾਸਤੇ ਤੁਹਾਨੂੰ ਗੁੱਡ ਲਾਈਫ ਪ੍ਰੈਕਟਿਸ ਅਡੋਪਟ ਕਰਨੀਆਂ ਪੈਂਦੀਆਂ ਨੇ, ਇੱਕ ਨੈਚੁਰਲ ਲਾਈਫ ਸਟਾਈਲ ਅਡੋਪਟ ਕਰਨਾ ਪੈਂਦਾ। ਜਦੋਂ ਅਸੀਂ ਨੈਚੁਰਲ ਲਾਈਫ ਸਟਾਈਲ ਨੂੰ ਅਡੋਪਟ ਕਰ ਲੈਂਦੇ ਹਾਂ ਤਾਂ ਉਹ ਗੁੱਡ ਕੈਮੀਕਲ ਬਣਨੇ ਸ਼ੁਰੂ ਹੋ ਜਾਂਦੇ ਆ, ਜਦੋਂ ਗੁੱਡ ਕੈਮੀਕਲ ਬਣਨੇ ਸ਼ੁਰੂ ਹੋ ਜਾਣਗੇ ਤੁਹਾਡੀ ਚੀਜ਼ ਰਿਸਰਚ ਵਰਸ ਹੋਣੀ ਸ਼ੁਰੂ ਹੋ ਜਾਏਗੀ। ਅਤੇ ਇਹ ਇਕੱਲੀਆਂ ਇਹਦੇ ਇਸ ਬਿਮਾਰੀ 'ਚ ਨਹੀਂ, ਮੈਂ ਤਾਂ ਮਤਲਬ ਬਹੁਤ ਬਿਮਾਰੀਆਂ 'ਚ ਜਿਹੜੀ ਗੱਲ ਦੇਖਿਆ ਕਿ ਉਹ ਸਿਰਫ ਕਦ ਕੀ ਘਾਟ ਕੀ ਹੁੰਦੀ ਹੈ ਕਿ ਜਿੰਨਾ ਗੁੱਡ ਕੈਮੀਕਲ ਨੇ ਉਹਨਾਂ ਅੰਗ ਨੂੰ ਚਲਾਉਣਾ ਹੈ, ਉਹ ਗੁੱਡ ਕੈਮੀਕਲਸ ਹੀ ਘਾਟ ਹੈ, ਨਾ ਕਿ ਉਸ ਔਰਗਨ ਦਾ, ਔਰਗਨ ਕੋਈ ਖਰਾਬ ਹੋ ਗਿਆ, ਔਰਗਨ ਨਹੀਂ ਖਰਾਬ ਹੋਇਆ ਹੁੰਦਾ। ਅਤੇ ਸੇਮ ਇਰੈਕਟਲ ਡਿਸਫੰਕਸ਼ਨ 'ਚ ਹੈ ਕਿ ਤੁਹਾਡਾ ਅੰਗ ਨੂੰ ਕੁਛ ਨਹੀਂ ਹੋਇਆ, ਅੰਗ ਨਹੀਂ ਕੋਈ ਖਰਾਬ ਹੋ ਗਿਆ, ਉਹਨੂੰ ਉਹਨੂੰ ਕੰਮ ਕਰਾਉਣ ਲਈ, ਉਹਨੂੰ ਠੀਕ ਢੰਗ ਨਾਲ ਕੰਮ ਕਰਨ ਲਈ ਜਿਹੜੇ ਗੁੱਡ ਕੈਮੀਕਲ ਚਾਹੀਦੇ ਸੀ ਉਹ ਬਣਨੇ ਘੱਟ ਬਣ ਰਹੇ ਹੈ। ਉਹ ਗੁੱਡ ਕੈਮੀਕਲ ਨੂੰ ਕਿਵੇਂ ਬਣਾਉਣਾ ਉਹਦੇ ਅਸੀਂ ਅਲੱਗ ਅਲੱਗ ਤਰੀਕੇ ਜਿਹੜੇ ਸੁਜੈਸਟ ਕਰ ਦਿੰਦੇ ਹਾਂ, ਉਹ ਕੁਛ ਜਿਹੜੇ ਆਪਾਂ ਤਰੀਕੇ ਅੱਜ ਡਿਸਕਸ ਕੀਤੇ ਹੋਰ। ਡਾਕਟਰ ਸਾਹਿਬ, ਤੁਸੀਂ ਜਾਂਦੇ ਆਉਂਦੇ ਸਾਡੇ ਦਰਸ਼ਕਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਨਪੁੰਸਕ ਹੋਣ ਤੋਂ ਬਚਣ ਲਈ ਕੀ ਕਰਨਾ ਚਾਹੀਦਾ, ਅਤੇ ਜੇਕਰ ਹੋ ਗਏ ਤਾਂ ਆਪਾਂ ਘਰ ਬੈਠੇ ਹੀ ਆਪਣੇ ਲੈਵਲ ਦੇ ਉੱਤੇ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ? ਬਿਲਕੁਲ, ਇੱਕ ਤਾਂ ਪਹਿਲੀ ਗੱਲ ਤਾਂ ਇਹ ਮਨ 'ਚ ਜਿਹੜਾ ਨਾ, ਕਿਉਂਕਿ ਬਹੁਤ ਵਾਰੀ ਕੀ ਹੁੰਦਾ ਕਿ ਜਦੋਂ ਅਸੀਂ ਇਹਨੂੰ ਇਹ ਸਮਝ ਲਿਆ ਕਿ ਇਹ ਮੇਰੇ 'ਤੇ ਕੋਈ ਆਫਤ ਆ ਗਈ ਤਾਂ ਅਸੀਂ ਉਂ ਦੱਬ ਜਾਂਦੇ ਹਾਂ, ਕੋਈ ਆਫਤ ਨਹੀਂ ਆਈ, ਇਹ ਤੁਹਾਡੇ ਵਰਗੇ ਸੈਂਕੜੇ ਹਜ਼ਾਰਾਂ ਲੱਖਾਂ ਲੋਕ ਨੇ ਜਿਹੜੇ ਇਸ ਦਾ ਸ਼ਿਕਾਰ ਨੇ। ਬਹੁਤ ਵਾਰੀ ਕਿ ਲੋਕ ਹਰ ਉਹ ਬੰਦਾ ਸਮਝਦਾ ਵੀ ਸ਼ਾਇਦ ਮੈਨੂੰ ਹੀ ਹੈਗਾ, ਮੇਰੇ 'ਚ ਨੁਕਸ ਪੈ ਗਿਆ, ਇਹਦਾ ਕੋਈ ਬਾਹਰ ਨਹੀਂ। ਇਹ ਗੱਲ ਨੂੰ ਬੜੇ ਧਿਆਨ ਨਾਲ ਸਮਝਣਾ ਚਾਹੀਦਾ ਕਿ ਮੇਰੇ 'ਚ ਨੁਕਸ ਨਹੀਂ ਹੈ, ਨੁਕਸ ਕੁਛ ਆਲੇ ਦੁਆਲੇ 'ਚ ਹੈਗਾ, ਕੁਛ ਮਿਸ ਇਨਫੋਰਮੇਸ਼ਨ ਫੀਡ ਕਰ ਰਿਹਾ, ਕੁਛ ਹਵਾ ਖਰਾਬ ਹੈ, ਕੁਛ ਪਾਣੀ ਖਰਾਬ ਹੈ, ਕੁਛ ਭੋਜਨ ਖਰਾਬ ਹੈ, ਕੁਛ ਮੈਂ ਗੱਲ ਨੂੰ ਸਮਝ ਨਹੀਂ ਪਾ ਰਿਹਾ, ਤਾਂ ਕੰਮ ਮਲਟੀਪਲ ਚੀਜ਼ਾਂ ਨੇ, ਕੁਛ ਮੈਂ ਦਵਾਈਆਂ ਉਸ ਦਾ ਜ਼ਿਆਦਾ ਖਾ ਰਿਹਾ ਹਾਂ, ਕੁਛ ਉਹਦਾ ਜਿਹੜੀ ਮੇਰੇ 'ਚ ਬਿਮਾਰੀ ਆ ਗਈ ਹੈ ਉਹ, ਤਾਂ ਇਹ ਮਲਟੀਪਲ ਤਰੀਕੇ ਨੇ। ਤਾਂ ਉਹਦੇ 'ਚ ਆਪਣੇ ਜਿਵੇਂ ਮੰਨ ਲਓ ਇੱਦਾਂ ਸਮਝ ਲਓ ਵੀ ਇੱਕ ਬੇੜੀ ਹੈ, ਉਹ ਪਾਣੀ 'ਤੇ ਤੈਰ ਰਹੀ ਹੈ, ਤਾਂ ਉਹਦੇ ਛੋਟੇ ਛੋਟੇ ਹੋਲ ਨੇ, ਤਾਂ ਉਹ ਇੱਕਦਮ ਬੇੜੀ ਨਹੀਂ ਡੁੱਬਦੀ, ਉਹਦੇ 'ਚ ਨਿੱਕੇ ਨਿੱਕੇ ਹੋਲ ਨੇ, ਉਹਨਾਂ ਨਿੱਕੇ ਨਿੱਕੇ ਹੋਲ ਨੂੰ ਬੰਦ ਕਰਨਾ ਹੁੰਦਾ। ਆਪਾਂ ਵਾਰੀ ਵਾਰੀ ਉਹਨੂੰ ਬੰਦ ਕਰੀ ਜਾਵਾਂਗੇ ਤਾਂ ਉਹ ਅਲਟੀਮੇਟਲੀ ਬੇੜੀ ਜਿਹੜੀ ਹੈ ਉਹ ਤਰਦੀ ਰਹੇਗੀ। ਤਾਂ ਉਹ ਹੋਲ ਕੀ ਨੇ, ਉਹ ਕਾਹ ਕਮਜ਼ੋਰੀਆਂ ਨੇ, ਉਹ ਕਮਜ਼ੋਰੀਆਂ ਸਮਝਣੀਆਂ ਪਹਿਲਾਂ ਤਾਂ ਵੀ ਉਹ ਕਮਜ਼ੋਰੀ ਕਿਹੜੀ ਕਿਹੜੀ ਹੈ, ਮੇਰੇ ਖਾਣੇ 'ਚ ਕੀ ਨੁਕਸ ਹੈ, ਮੇਰੇ ਸੋਚਣ 'ਚ ਕੀ ਨੁਕਸ ਹੈ, ਮੇਰੇ ਗਿਆਨ 'ਚ ਕੀ ਨੁਕਸ ਹੈ। ਉਹ ਜਦੋਂ ਅਸੀਂ ਪੈਕ ਜਿਵੇਂ ਜਿਵੇਂ ਅਸੀਂ ਉਹਨੂੰ ਕਰੀ ਜਾਵਾਂਗੇ ਤਿਵੇਂ ਤਿਵੇਂ ਸਾਡੀ ਫਿਜ਼ੀਕਲ ਹੈਲਥ, ਮੈਂਟਲ ਹੈਲਥ ਅਤੇ ਸੈਕਸੁਅਲ ਹੈਲਥ ਜਿਹੜੀ ਉਹ ਪਰਫੈਕਟ ਹੁੰਦੀ ਜਾਏਗੀ। ਉਹ ਡਾਕਟਰ ਸਾਹਿਬ, ਤੁਸੀਂ ਬੜੇ ਵਿਸਥਾਰ ਦੇ ਨਾਲ ਜਿਹੜਾ ਇਹ ਮੈਂਟਲ ਹੈਲਥ, ਫਿਜ਼ੀਕਲ ਹੈਲਥ ਅਤੇ ਸੈਕਸੁਅਲ ਹੈਲਥ ਦੇ ਬਾਰੇ ਜਿਹੜਾ ਉਹ ਦਰਸ਼ਕਾਂ ਨੂੰ ਸਮਝਾਇਆ ਅਤੇ ਕਿਸ ਤਰ੍ਹਾਂ ਬਿਨਾਂ ਦਵਾਈਆਂ ਤੋਂ ਹੀ ਇਸ ਚੀਜ਼ ਨੂੰ ਠੀਕ ਕੀਤਾ ਜਾ ਸਕਦਾ, ਹਾਲਾਂਕਿ ਤੁਸੀਂ ਇਸ ਚੀਜ਼ ਨੂੰ ਮਨ੍ਹਾ ਵੀ ਕਰਤਾ ਵੀ ਦਵਾਈਆਂ ਖਾਓ ਹੀ ਨਾ, ਅਤੇ ਜਿਹੜੇ ਨਸ਼ੇ ਲੈ ਰਹੇ ਨੇ ਉਹਨਾਂ ਤੋਂ ਬਚੋ ਕਿਉਂਕਿ ਇਹ ਹੋਰ ਵੀਕਨੈਸ ਪੈਦਾ ਕਰ ਰਹੇ ਨੇ। ਬੜੇ ਵਿਸਥਾਰ ਦੇ ਨਾਲ ਦੱਸਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਸਨ ਡਾਕਟਰ ਅਮਰ ਸਿੰਘ ਆਜ਼ਾਦ, ਜਿਨ੍ਹਾਂ ਨੇ ਉਸ ਵਿਸ਼ੇ ਦੇ ਉੱਤੇ ਸਾਡੇ ਨਾਲ ਗੱਲ ਕੀਤੀ ਹੈ ਜਿਸ ਵਿਸ਼ੇ 'ਤੇ ਅੱਜ ਸਮਾਜ ਗੱਲ ਕਰਨ ਤੋਂ ਵੀ ਕਤਰਾਉਂਦਾ ਹੈ, ਜਿਸ ਵਿਸ਼ੇ ਦੇ ਉੱਤੇ ਆਪਾਂ ਇਸ ਗੱਲ ਨੂੰ ਇਹ ਸਮਝ ਲੈਂਦੇ ਹਾਂ ਕਿ ਇਸ ਤਾਂ ਬੜਾ ਸ਼ਰਮ ਵਾਲਾ ਵਿਸ਼ਾ ਹੈ, ਜੇਕਰ ਇਹ ਬਿਮਾਰੀ ਸਾਡੇ ਸਰੀਰ ਦੇ ਵਿੱਚ ਆ ਗਈ, ਸਾਡਾ ਸਰੀਰ ਕਮਜ਼ੋਰ ਹੋ ਗਿਆ, ਤਾਂ ਇਹ ਅਸੀਂ ਕਿਸ ਤਰ੍ਹਾਂ ਦੱਸੀਏ? ਅਤੇ ਲੋਕ ਜਿਹੜੇ ਨੇ ਇਹ ਜਾਂ ਤਾਂ ਕਈ ਲੋਕ ਆਤਮ ਹੱਤਿਆ ਕਰ ਜਾਂਦੇ ਨੇ, ਘਰ ਵਿਗੜ ਜਾਂਦੇ ਨੇ, ਬਿਮਾਰ ਹੋ ਜਾਂਦੇ ਨੇ, ਪਾਗਲ ਹੋਣ ਤੱਕ ਦੀਆਂ ਜਿਹੜੀ ਕਗਾਰ ਤੱਕ ਪਹੁੰਚ ਜਾਂਦੇ ਨੇ। ਸਟ੍ਰੈਸ ਜਿਹੜਾ ਮੈਂਟਲ ਹੈਲਥ ਦਾ ਜਿਹੜਾ ਇਸ ਇੰਨਾ ਲੈਵਲ ਦੇ ਉੱਤੇ ਸਟ੍ਰੈਸ ਹੋ ਜਾਂਦਾ ਦਿਮਾਗ ਦੇ ਉੱਤੇ ਕਿ ਉਹ ਪਾਗਲ ਹੋਣ ਤੱਕ ਚਲੇ ਜਾਂਦੇ ਨੇ। ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਆਪਣੀ ਰਾਏ ਸਾਨੂੰ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੇਣਾ। ਉਦੋਂ ਤੱਕ ਸਾਡਾ ਚੈਨਲ ਲਾਈਵ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।